वेले हकीकती भी पंजाबी दी टीम है जिहड़ी ओह दुबई पहुंची हुई है अजिहे दे विच अज पंजाबियां दी दिलां दी धड़कन सिद्धू मूसेवाले दा जन्मदिन है अज 11 जून है पंजाब दे विचों जिहड़े पंजाब दे विचों नहीं सगो पाकिस्तान दे विचों भी हिंदुस्तान वाले पासे गुजरात चों भी बहुत सारे जिहड़े सिद्धू मूसेवाला दे फैन आए ने तस्वीरां तुसीं देखो असी मतलब जदों तो सानू पता चलिया पंजाब तो खबर आ रही असी भी इदां करके क्योंकि असी दुबई आ चुके हैं दुबई आने तो बाद जब सानू असी वापस जा नहीं सकते काम कार की वजह करके बट जड़ा भी कुछ होया सिद्धू भाई साढ़े वास्ते अमर रहूगा असी चाहते सी कि साडा भरा अज साडे नाल शायद खड़ा होवे ते बट कोई नहीं साडे दिलां विच सारी जिंदगी रहेगा ते अमर रहेगा ते अज वीर ने बस वो चीजा करके चले गया ना कि सारी जिंदगी अमर रहेगा वीरा साडा ओनली पंजाब में उसके फैन नहीं हम गुजरात ही हम गुजरात भी ये सिद्धू मूसेवाले के बहुत बड़े फैन है सारी जिंदगी उन्होंने गीत सानू यह दसते रहने के वो साडे नाल ही रहिंदे ने और ना वो मर सकते ने एक खाली इंडियन पंजाबी नहीं पाकिस्तानी पंजाबी सिद्धू भाजली ना रोंदा भी है ते दवावां भी करदा सलाम नमस्ते सत श्री अकाल हकीकत टीवी पंजाबी देख रहे साडे सारे दर्शकों का स्वागत मैं हाँ कासिफ फारूकी जिवें कि साडे हकीकत टीवी पंजाबी दे दर्शकों नूं पता है कि इस वेले हकीकत टीवी पंजाबी दी टीम है जिहड़ी ओह दुबई पहुंची हुई है अजिहे दे विच अज पंजाबियां दी दिलां दी धड़कन सिद्धू मूसेवाले दा जन्मदिन है अज 11 जून है जिस करके पूरी दुनिया दे विच जिहड़े सिद्धू मूसेवाला दे फैन हैगे ने उन्हां नूं चाहुण वाले हैगे ने उन्हां नूं प्रेम करन वाले हैगे ने ओह पूरी दुनिया दे विच ने इस करके अज असीं दुबई पहुंचे हाँ उस थां दे उत्ते पहुंचे हाँ जिथे सिद्धू मूसेवाले दे कई गीत जिहड़े ओह शूट होए ने तस्वीरां तुहानूं असीं दिखा दिंदे हाँ ये तस्वीर इस वेले दुबई तो थानू लाइव तस्वीर दिखा रहे हैं सामने बुर्ज खलीफा है जड़ा वो थानू नजर आ रहा है बुर्ज खलीफा दे बिल्कुल नेड़े जड़ा बदाम ब्रिज दे उत्ते सिद्धू मूसेवाला दे फैन इकट्ठे हुए ने वड्डियां वड्डियां बिल्डिंगा शानदार बिल्डिंग शानदार बिल्डिंग जिहड़ियां असीं ओह तुहानूं नालो नाल दिखा रहे हां देखो खूबसूरत मंजर हैगा जिहड़ा इस वेले दुबई दा बुर्ज खलीफा दिख रहा है वड्डियां वड्डियां खूबसूरत बिल्डिंगा और सूक दियां वड्डियां वड्डियां मोटर कारां ने जिहड़ियां ओह इत्थे नजर आ रहियां ने अजिहे दे विच नजर आ रहे ने सिद्धू मूसेवाला दे पूरी दुनिया चों इक वख वख थावां तों इकट्ठे होए ओ फैन दोस्त जिहड़े मिलके अज सिद्धू मूसेवाले दा जन्मदिन जिहड़ा ओ मना रहे ने तस्वीरां तुहानूं असीं दिखा दिंदे आ लाइव तस्वीरां ने इस वेले हकीकत टीवी पंजाबी दे उत्ते तुसीं लाइव देख रहे हो इत्थे सिद्धू मूसेवाला दे जिहड़े फैन ने ओ इकट्ठे होए ने केक लैके आए ने नाल नाल अज केक हैगा जिहड़ा सिद्धू मूसेवाला दा ਉਹ ਕੱਟਿਆ ਜਾਣਾ ਹੈ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ ਵੱਖ ਵੱਖ ਥਾਵਾਂ ਦੇ ਉੱਤੋਂ ਪੰਜਾਬ ਦੇ ਵਿੱਚੋਂ ਜਿਹੜੇ ਪੰਜਾਬ ਦੇ ਵਿੱਚੋਂ ਨਹੀਂ ਸਗੋਂ ਪਾਕਿਸਤਾਨ ਦੇ ਵਿੱਚੋਂ ਵੀ ਹਿੰਦੁਸਤਾਨ ਵਾਲੇ ਪਾਸੇ ਗੁਜਰਾਤ 'ਚੋਂ ਵੀ ਬਹੁਤ ਸਾਰੇ ਜਿਹੜੇ ਸਿੱਧੂ ਮੂਸੇਵਾਲਾ ਦੇ ਫੈਨ ਆਏ ਨੇ ਤਸਵੀਰਾਂ ਤੁਸੀਂ ਦੇਖੋ ਕੇਕ ਦੇ ਉੱਤੇ ਸਿੱਧੂ ਮੂਸੇਵਾਲਾ ਦੀ ਜਿਹੜੀ ਫੋਟੋ ਵੀ ਲੱਗੀ ਹੋਈ ਹੈ ਨਾਲੋਂ ਨਾਲ 5911 ਜਿਹੜਾ ਟਰੈਕਟਰ ਉਹਨਾਂ ਦਾ ਫੇਮਸ ਟਰੈਕਟਰ ਹੁੰਦਾ ਹੈ ਹਮੇਸ਼ਾ ਹੀ ਉਹਨਾਂ ਜ਼ਿਕਰ ਕਰਦੇ ਨੇ 5911 ਦਾ ਨਾਲ ਹੀ ਉਹ ਵੀ ਲਿਖਿਆ ਹੋਇਆ ਸੋ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ ਲਾਈਵ ਤਸਵੀਰਾਂ ਨੇ ਇਸ ਵੇਲੇ ਰਲ ਮਿਲ ਕੇ ਜਿਹੜੇ ਸਿੱਧੂ ਮੂਸੇਵਾਲਾ ਦੇ ਫੈਨ ਨੇ ਜਿਹੜੇ ਇੱਕ ਇੱਥੇ ਇਕੱਠੇ ਹੋਏ ਨੇ ਸਾਡੇ ਨਾਲ ਲੁਧਿਆਣੇ ਦੇ ਰਹਿਣ ਵਾਲੇ ਹਰਸਿਮਰਤ ਨੇ ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਸਤਿ ਸ਼੍ਰੀ ਅਕਾਲ ਬਾਈ ਜੀ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਸਾਰੇ ਅੱਛਾ ਅੱਜ ਇੱਥੇ ਇਕੱਠੇ ਹੋਏ ਹੋ ਸਾਰੇ ਦੋਸਤ ਤੁਸੀਂ ਕਿੱਥੇ ਕਿੱਥੋਂ ਥਾਂ ਤੋਂ ਆਏ ਨੇ ਕਿੰਨੇ ਕਿ ਵੱਡੇ ਫੈਨ ਹੈਗੇ ਨੇ ਮੂਸੇਵਾਲਾ ਦੇ ਫੈਨ ਹੁਣ ਤੁਹਾਨੂੰ ਕੀ ਕਰੀਏ ਬਸ ਅੱਜ ਬੜਾ ਵੱਡਾ ਦਿਨ ਵੀ ਹੈ ਤੇ ਦੁੱਖ ਵੀ ਬਹੁਤ ਵੱਡਾ ਸਾਨੂੰ ਜਿੰਨਾ ਵੱਡਾ ਅਸੀਂ ਦੱਸ ਨਹੀਂ ਸਕਦੇ ਕਿ ਅਸੀਂ ਚਾਹੁੰਦੇ ਸੀ ਕਿ ਸਾਡਾ ਭਰਾ ਅੱਜ ਸਾਡੇ ਨਾਲ ਸ਼ਾਇਦ ਖੜਾ ਹੋਵੇ ਤੇ ਬਟ ਕੋਈ ਨਹੀਂ ਸਾਡੇ ਦਿਲਾਂ ਵਿੱਚ ਸਾਰੀ ਜ਼ਿੰਦਗੀ ਰਹੇਗਾ ਤੇ ਅਮਰ ਰਹੇਗਾ ਤੇ ਅੱਜ ਵੀਰ ਨੇ ਬਸ ਉਹ ਚੀਜ਼ਾਂ ਕਰਕੇ ਚਲੇ ਗਿਆ ਨਾ ਕਿ ਸਾਰੀ ਜ਼ਿੰਦਗੀ ਅਮਰ ਰਹੇਗਾ ਵੀਰਾ ਸਾਡਾ ਤੇ ਬਸ ਹੁਣ ਕੁਛ ਨਹੀਂ ਕਹਿੰਦਾ ਕੋਈ ਵਰਡਸ ਨਹੀਂ ਹੈ ਸੋਰੀ ਭਾਜੀ ਯਾਰ ਸੋ ਸਾਡੇ ਨਾਲ ਇੱਥੇ ਆਜ਼ਮ ਵੀ ਨੇ ਜਿਹੜੇ ਕਿ ਸਿੱਧੂ ਮੂਸੇਵਾਲਾ ਦੇ ਬੜੇ ਵੱਡੇ ਫੈਨ ਨੇ ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਆਜ਼ਮ ਕਿਵੇਂ ਇਕੱਠੇ ਹੋਏ ਹੋ ਅੱਜ ਇੱਥੇ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਇਕੱਠੇ ਹੋਣ ਦਾ ਰੀਜ਼ਨ ਇਹ ਹੈ ਕਿ ਸਾਡੇ ਬਾਈ ਅੱਜ ਸਾਡੇ 'ਚ ਨਹੀਂ ਰਹੇ ਸਿੱਧੂ ਬਾਈ ਅਸੀਂ ਮਤਲਬ ਜਦੋਂ ਤੋਂ ਸਾਨੂੰ ਪਤਾ ਚੱਲਿਆ ਪੰਜਾਬ ਤੋਂ ਖਬਰ ਆ ਰਹੀ ਸੀ ਵੀ ਇੱਦਾਂ ਕਰਕੇ ਕਿਉਂਕਿ ਅਸੀਂ ਦੁਬਈ ਆ ਚੁੱਕੇ ਹਾਂ
दुबई आने तो बाद सानू असी वापस जा नहीं सकते काम कार की वजह करके, बट जड़ा भी कुछ होया सिद्धू भाई साढ़े वास्ते अमर रहूगा, वो गाने चमकीले दे वांगू सारी जिंदगी असं सुनते रहेंगे। अज तक ना तो कोई सिंगर असी प्यार किया ना कदे करांगे, सिद्धू भाई साढ़े वास्ते है समझो कि मार्गदर्शन से, बट उन्होंने उन्होंने करके असं सारे अज इकट्ठे हुए हैं। हालांकि साढ़े दरम्यान वो नहीं रहे, बट हमेशा साढ़े अंदर साढ़े दिल के अंदर वो हमेशा रहेंगे। साड़ी जी भावुकता है, साड़ी जी साड़ा प्यार, मेरे नाल मेरे दोस्त पाकिस्तान तो भी ने, मेरे नाल मतलब इंडिया तो भी ने, चाहे वह पंजाब तो हो, चाहे हरियाणा तो हो, चाहे वह मतलब कलकत्ता तो हो, सारे साढ़े नाल उरे हैगे ने। तो असी इस चीज़ असी हुण ये चक्कर दे विच असी खुशी मनाइए या फिर असी अपने भरा का सोग मनाइए, बट असी हमेशा जो भी सिद्धू भाई का जन्मदिन आऊगा असी मनाते रहेंगे, चाहे असी इंडिया होइए, चाहे असी पाकिस्तान होइए, चाहे असी अमेरिका होइए, चाहे UAE होइए। बस मैं यही कहना चाहूँगा कि जो कुछ होया गलत होया, बट भरा वास्ते सिद्धू भाई वास्ते साड़ी कोई स्पेस साढ़े सो कोई स्पेस जगह लै नहीं सकता। साढ़े नाल कुछ को होर भी इत्थे नौजवान है, उन्होंने भी असं गलबात करते हैं। क्या नाम है आपका? लुकमान नाम है। कहाँ से आप? मैं इंडिया गुजरात से हूँ। अच्छा, तो जानते हैं आप सिद्धू मूसेवाला को? एक्चुअली सर ओनली पंजाब में उसके फैन नहीं, हम गुजरात ही, हम गुजरात भी ये सिद्धू मूसेवाला के बहुत बड़े फैन है। ठीक है, तो हम लोग कभी किसी हम गुजरात ही किसी सिंगर के फैन नहीं होते, पर सिद्धू मूसेवाले के जब से हम UAE आए गाने सुनना स्टार्ट किया तब से सिद्धू मूसेवाले के हम बहुत बड़े फैन हो गए। इनकी एक एक बात दिल को छू जाती है। ठीक है, हमने जब सुना इनके साथ ये चीज़ हुआ तो हमें बहुत दुख हुआ है। ठीक है, एक्चुअली मैं इंडिया जा रहा था पर मैंने मेरी फ्लाइट कैंसिल की क्योंकि मुझे पता चला हमारे दोस्त के जरिए कि आज सिद्धू मूसेवाले का बर्थडे है, तो उनका बर्थडे सेलिब्रेट के लिए मैंने अपनी फ्लाइट कैंसिल करी और फ्लाइट डिले कर दी, इसीलिए क्योंकि हमें सिद्धू मूसेवाले भाई से बहुत प्यार है, अल्लाह उन्हें अमर करे। जी जी, ते खाली ना सिर्फ गुजरात तो सगो पाकिस्तान वाले पासे तो भी सिद्धू मूसेवाला दे फैन ने जिहड़े, ओ इत्थे दुबई दे विच इकट्ठे होए ने साडे नाल। उमेर जी ने उन्हां नाल भी असीं गलबात करदे आ। उमेर जी, की भावनावां ने अज, की फीलिंग्स ने? सर जी फीलिंग्स ते तुहानूं दस नहीं सकदे कि असीं यकीन नहीं हो रहा कि सिद्धू जी साडे नाल नहीं ने, मगर इनशाला ਉਹ ਸਾਰੀ ਜ਼ਿੰਦਗੀ ਉਹਨਾਂ ਦੇ ਗੀਤ ਸਾਨੂੰ ਇਹ ਦੱਸਦੇ ਰਹਿਣਗੇ ਕਿ ਉਹ ਸਾਡੇ ਨਾਲ ਹੀ ਰਹਿੰਦੇ ਨੇ ਔਰ ਨਾ ਉਹ ਮਰ ਸਕਦੇ ਨੇ। ਇੱਕ ਖਾਲੀ ਇੰਡੀਅਨ ਪੰਜਾਬੀ ਨਹੀਂ, ਪਾਕਿਸਤਾਨੀ ਪੰਜਾਬੀ ਸਿੱਧੂ ਭਾਅ ਜੀ ਲਈ ਨਾ ਰੋਂਦਾ ਵੀ ਹੈ ਅਤੇ ਦੁਆਵਾਂ ਵੀ ਕਰਦਾ। ਇਨਸ਼ਾਅੱਲਾ ਤਾਲਾ ਉਹ ਸਾਰੀ ਜ਼ਿੰਦਗੀ ਜਿਚਰ ਤੱਕ ਇਹ ਦੁਨੀਆ ਚੱਲ ਰਹੀ ਹੈ ਨਾ ਉਹਨਾਂ ਭਾਅ ਜੀ ਦਾ ਨਾਮ ਬੋਲਦਾ ਰਹੇਗਾ। ਸੋ ਇੱਥੇ ਜਿਹੜਾ ਕੇਕ ਹੈਗਾ ਹੁਣ ਉਹ ਕੱਟਿਆ ਜਾਣਾ ਹੈ ਸਿੱਧੂ ਮੂਸੇਵਾਲਾ ਦਾ। ਸਾਰੇ ਲੋਕ ਨੇ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ, ਵੱਡੀ ਗਿਣਤੀ 'ਚ ਸਿੱਧੂ ਮੂਸੇਵਾਲਾ ਦੇ ਜਿਹੜੇ ਫੈਨ ਨੇ ਉਹ ਇੱਥੇ ਇਕੱਠੇ ਹੋਏ ਨੇ। ਇਹ ਜਿਹੜਾ ਮਦਾਮ ਬ੍ਰਿਜ ਹੈਗਾ, ਜਿਹੜਾ ਬੜਾ ਫੇਮਸ ਬ੍ਰਿਜ ਹੈ UAE ਦਾ, ਜਿੱਥੇ ਵੱਡੇ ਵੱਡੇ ਥਾਂ ਤੋਂ, ਪਰ ਤਸਵੀਰਾਂ ਤੁਸੀਂ ਦੇਖੋ ਇਸ ਵੇਲੇ ਜਿਹੜਾ ਉਹ ਕੱਟਿਆ ਜਾ ਰਿਹਾ ਕੇਕ ਹੈ, ਜਿਹੜਾ ਸਿੱਧੂ ਮੂਸੇਵਾਲਾ ਦੇ ਨਾਂ ਦੇ ਉੱਤੇ 59/11 ਦਾ ਜਿਹੜਾ ਕੇਕ ਮਨਾ ਕੇ ਜਿਹੜਾ ਸਿੱਧੂ ਨੂੰ, ਸਿੱਧੂ ਮੂਸੇਵਾਲਾ ਨੂੰ ਜਿਹੜਾ ਉਹ ਇੱਥੇ ਯਾਦ ਕੀਤਾ। ਸੋ ਇੱਥੇ ਸਿੱਧੂ ਬਾਈ ਜ਼ਿੰਦਾਬਾਦ ਔਰ ਸਿੱਧੂ ਬਾਈ ਅਮਰ ਰਹੇ ਦੇ ਜਿਹੜੇ ਨਾਰੇ ਨੇ ਉਹ ਲੱਗੇ ਜਾ ਰਹੇ ਨੇ, ਲਗਾਏ ਜਾ ਰਹੇ ਨੇ, ਲਾਨੋ ਲਾਲ ਜਿਹੜਾ ਮੂੰਹ ਮਿੱਠਾ ਇੱਕ ਦੂਸਰੇ ਦਾ। ਇੱਥੇ ਦੇਖੋ ਜਿਹੜਾ UAE ਦੀ ਸਭ ਤੋਂ ਵੱਡੀ ਖੂਬਸੂਰਤੀ ਇਹ ਹੈ ਕਿ ਇੱਥੇ ਹਰ ਉਹ ਦੁਨੀਆ ਦੀ, ਹਰ ਉਹਨਾਂ ਮੁਲਕਾਂ ਦੀ ਨੈਸ਼ਨੈਲਿਟੀ ਹੈ ਜਿਸ ਦਾ ਇੰਨਾ ਜ਼ਿਆਦਾ ਪਿਆਰ ਆ ਆਪਸ ਦੇ ਵਿੱਚ। ਪਰ ਸਿੱਧੂ ਮੂਸੇਵਾਲਾ ਨੂੰ ਲੈ ਕੇ ਬਹੁਤ ਲੋਕ ਨੇ ਜਿਹੜੇ ਉਹ ਭਾਵੁਕ ਨੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਮਦਾਮ ਬ੍ਰਿਜ ਦੀਆਂ ਤਸਵੀਰਾਂ ਨੇ। ਆ ਮੇਰੇ ਸੱਜੇ ਪਾਸੇ ਜਿਹੜਾ ਬੁਰਜ ਖਲੀਫਾ ਹੈ, ਵੱਡੀਆਂ ਵੱਡੀਆਂ ਬਿਲਡਿੰਗਾਂ ਨੇ, ਉਹ ਬੁਰਜ ਖਲੀਫਾ ਜਿੱਥੇ ਸਿੱਧੂ ਮੂਸੇਵਾਲਾ ਦੇ ਕਈ ਸੌਂਗ ਇਸ ਥਾਂ ਦੇ ਉੱਤੇ ਜਿਹੜਾ ਉਹ ਸ਼ੂਟ ਵੀ ਹੋਏ ਨੇ। ਤਸਵੀਰਾਂ ਤੁਸੀਂ ਦੇਖੋ ਜਿਹੜਾ ਇਸ ਵੇਲੇ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ। ਹਰੇਕ ਵੱਲੋਂ ਮੂੰਹ ਮਿੱਠਾ ਜਿਹੜਾ ਕੀਤਾ ਜਾ ਰਿਹਾ, ਸਿੱਧੂ ਮੂਸੇਵਾਲਾ ਨੂੰ ਯਾਦ ਕੀਤਾ ਜਾ ਰਿਹਾ। ਨਾਲੋ ਨਾਲ ਕਿਹੜਾ ਗੀਤ ਹੈ ਜਿਹੜਾ ਸਭ ਤੋਂ ਵਧੀਆ ਲੱਗਦਾ ਤੁਹਾਨੂੰ ਸਿੱਧੂ ਮੂਸੇਵਾਲਾ ਦਾ? ਸਾਨੂੰ ਸਿੱਧੂ ਬਾਈ ਦਾ ਜਿਹੜਾ 995 ਗੀ 295 ਗੀਤ ਸਾਨੂੰ ਉਹ ਬਹੁਤ ਘੈਂਟ ਲੱਗਦਾ, ਅਸੀਂ ਹੁਣ ਉਹੀ ਸੁਣਦੇ ਰਹੇ ਹਾਂ। ਸਾਡੇ ਗੱਡੀਆਂ 'ਚ ਵੀ ਉਹ ਗੀਤ ਵੱਜਦਾ ਰਿਹਾ ਅਤੇ ਉਹ ਵੱਜਦਾ ਰਹੂਗਾ। ਤੇਰਾ ਦਿਲ ਦਾ ਨਹੀਂ ਮਾੜਾ ਸਾਡਾ ਸਿੱਧੂ ਮੂਸੇਵਾਲਾ, ਸਿੱਧੂ ਬਾਈ ਜ਼ਿੰਦਾਬਾਦ, ਸਿੱਧੂ ਬਾਈ ਜ਼ਿੰਦਾਬਾਦ। ਸੋ ਇਹ ਸਿੱਧੂ ਬਾਈ ਦੇ ਕਰਕੇ ਬਾਈ ਗੱਲ ਤੁਹਾਨੂੰ ਹੋਰ ਦੱਸ ਰਹੀ ਹੈ। ਮੈਂ ਮੁਸਲਮਾਨ ਫੈਮਿਲੀ ਤੋਂ ਬਿਲੋਂਗ ਕਰਦਾ, ਬਟ ਅੱਜ ਸਿੱਧੂ ਬਾਈ ਕਰਕੇ ਮੈਨੇ ਪੱਗ ਬੰਨੀ ਹੈ।
ਸਿੱਧੂ ਬਾਈ ਕਰਕੇ, ਕਿਉਂਕਿ ਸਿੱਧੂ ਬਾਈ ਦੀ ਯਾਦ ਉਹਦੀ ਉਹਦੀ ਉਹਦੇ ਫਾਦਰ ਸਾਹਿਬ ਨੇ, ਉਹਦੀ ਮਦਰ ਸਾਹਿਬ ਨੇ ਬੋਲਿਆ ਸੀ ਕਿ ਉਹਦੇ ਭੋਗ ਤੇ ਜਿਹੜਾ ਬੰਦਾ ਆਊ ਉਹ ਦਰਸਾਸ ਸਜਾ ਕੇ ਆਵੇ। ਬਟ ਅਸੀਂ ਇੰਡੀਆ ਤਾਂ ਜਾ ਨਹੀਂ ਸਕੇ ਕੰਮ ਕਰਦੇ ਰੁਝੇਵੇਂ ਕਰਕੇ, ਬਟ ਅਸੀਂ ਅੱਜ ਪੱਗ ਬੰਨ ਕੇ ਉਹਨਾਂ ਦੀ ਮਾਂ ਨੂੰ ਤੇ ਉਹਨਾਂ ਦੇ ਪਿਤਾ ਸਾਹਿਬ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਤੁਹਾਡਾ ਇੱਕ ਸਿੱਧੂ ਨਹੀਂ ਮਰਿਆ, ਤੁਹਾਡੇ ਹਜ਼ਾਰਾਂ ਸਿੱਧੂ ਤੁਹਾਡੇ ਨਾਲ ਇਸ ਟਾਈਮ। ਹਰ ਇੱਕ ਮੈਂ ਜਦੋਂ ਵੀ ਇੰਡੀਆ ਜਾਊਂਗਾ ਉਹਨਾਂ ਨੂੰ ਮਿਲ ਕੇ ਆਊਂਗਾ, ਉਹਨਾਂ ਦਾ ਆਸ਼ੀਰਵਾਦ ਲੈ ਕੇ ਆਊਂਗਾ, ਤੇ ਅਗਰ ਜਿੱਥੇ ਵੀ ਬਣੀ ਮੇਰੀ ਉਹਨਾਂ ਨੂੰ ਸਿੱਧੂ ਬਾਈ ਦੀ ਕਮੀ ਮਹਿਸੂਸ, ਅਸੀਂ ਨਾਲ ਖੜੇ ਹਾਂ ਜੀ। ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ। ਸੋ ਇਹ ਸਿੱਧੂ ਮੂਸੇਵਾਲਾ ਦੇ ਉਹ ਫੈਨ ਸੀ, ਤਸਵੀਰਾਂ ਦੇਖੋ ਆਪਣੀ ਮਿਹਨਤ ਦੇ ਨਾਲ ਜਿਹੜੀਆਂ ਇੱਥੇ ਛੋਟੇ ਛੋਟੇ ਘਰਾਂ ਦੇ ਵਿੱਚੋਂ, ਜਿਸ ਤਰੀਕੇ ਨਾਲ ਮੈਂ ਇਹਨਾਂ ਨੂੰ ਜਾਣਦਾ ਕਿ ਛੋਟੇ ਛੋਟੇ ਘਰਾਂ ਦੇ ਵਿੱਚੋਂ ਇਹ ਆਏ ਨੇ, ਔਰ ਲੇਕਿਨ ਇੱਥੇ ਆਪਣੀਆਂ ਮਿਹਨਤਾਂ ਦੇ ਨਾਲ ਗੱਡੀਆਂ ਕਾਰਾਂ ਦੇ ਵਿੱਚ ਜਿਹੜੇ ਪੰਜਾਬੀ ਗੁਜਰਾਤੀ ਔਰ ਪਾਕਿਸਤਾਨੀ ਪੰਜਾਬੀ ਜਿਹੜੇ ਭਾਈਚਾਰੇ ਦੇ ਲੋਕ ਹੈਗੇ ਨੇ ਉਹ ਇੱਥੇ ਘੁੰਮ ਰਹੇ ਨੇ। ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ ਨੇ, ਬੜਾ ਖੂਬਸੂਰਤ ਮੰਜ਼ਰ ਇਸ ਵੇਲੇ ਬਣਿਆ ਹੋਇਆ, ਸੂਰਜ ਢਲਣ ਵਾਲਾ ਹੈ ਇੰਡੀਆ ਦੇ ਵਿੱਚ। ਬੇਸ਼ੱਕ ਸਾਡੇ ਤੋਂ ਡੇਢ ਘੰਟਾ ਅੱਗੇ ਹੈਗਾ ਟਾਈਮ, ਲੇਕਿਨ ਇਸ ਵੇਲੇ ਜਿਹੜਾ ਇੱਥੇ ਜਿਹੜਾ ਸਮਾਂ ਹੈ ਉਹ ਸੂਰਜ ਢਲਣ ਦਾ ਵੇਲਾ ਹੈ। ਬੜੀ ਖੂਬਸੂਰਤ ਜਿਹੜੀ ਆ ਦ੍ਰਿਸ਼ ਨੇ, ਮਨਮੋਹਨ ਦ੍ਰਿਸ਼ ਹੈਗੇ ਨੇ। ਇਸੇ ਦ੍ਰਿਸ਼ਾਂ ਦੇ ਵਿੱਚ ਜਿਹੜਾ ਸਿੱਧੂ ਮੂਸੇਵਾਲਾ ਦਾ ਜਿਹੜਾ ਕੇਕ ਹੈ ਉਹ ਫੈਨਸ ਨੇ ਕੱਟਿਆ, ਔਰ ਨਾਲੋਂ ਨਾਲ ਉਹਨਾਂ ਨੇ ਕਿਹਾ ਕਿ ਇਹ ਉਹਨਾਂ ਦੇ ਲਈ ਸੱਚੀ ਸ਼ਰਧਾਂਜਲੀ ਹੋਏਗੀ। ਜਦੋਂ ਉਹਨਾਂ ਨੇ ਕਿਹਾ ਕਿ ਜਦੋਂ ਵੀ ਉਹ ਇੰਡੀਆ ਜਾਣਗੇ, ਇੱਥੋਂ ਕੰਮ ਕਾਰ ਦੇ ਰੁਝੇਵਿਆਂ ਕਰਕੇ ਭੋਗ ਤੇ ਨਹੀਂ ਸਨ ਜਾ ਸਕੇ ਫੈਨ, ਤੇ ਜਦੋਂ ਵੀ ਉਹ ਇੰਡੀਆ ਜਾਣਗੇ ਖਾਸ ਕਰਕੇ ਮੂਸੇ ਪਿੰਡ ਜਾ ਕੇ ਸਿੱਧੂ ਮੂਸੇਵਾਲਾ ਦੇ ਮਾਪਿਆਂ ਨੂੰ ਜ਼ਰੂਰ ਮਿਲਣਗੇ, ਤੇ ਉਹਨਾਂ ਨੂੰ ਇਹ ਅਹਿਸਾਸ ਕਰਵਾਉਣਗੇ ਕਿ ਜੇਕਰ ਇੱਕ ਸਿੱਧੂ ਉਹਨਾਂ ਦਾ ਚਲਾ ਗਿਆ ਤਾਂ ਪੂਰੀ ਦੁਨੀਆਂ ਦੇ ਵਿੱਚ ਸਿੱਧੂ ਮੂਸੇਵਾਲੇ ਉਹਨਾਂ ਦੇ ਜਿਹੜੇ ਬੇਟੇ ਵਾਂਗ ਰਹੇ, ਹਜ਼ਾਰਾਂ ਨਹੀਂ ਲੱਖਾਂ ਜਿਹੜੇ ਉਹਨਾਂ ਦੇ ਫੈਨ ਬੇਟੇ ਦੇ ਰੂਪ ਵਿੱਚ ਹੀ ਉਹਨਾਂ ਦੇ ਸਾਹਮਣੇ ਆਉਣਗੇ, ਔਰ ਉਹਨਾਂ ਦਾ ਇਸੇ ਤਰੀਕੇ ਨਾਲ ਜਦੋਂ ਜਦੋਂ ਜ਼ਰੂਰਤ ਪਏਗੀ ਮੋਢੇ ਨਾਲ ਮੋਢਾ ਲਾ ਕੇ ਜ਼ਰੂਰ ਖੜਨਗੇ। ਕਾਸਿਫ ਫਾਰੂਕੀ, ਹਕੀਕਤ ਟੀਵੀ ਪੰਜਾਬੀ, ਦੁਬਈ।